हेलो स्टूडेंट, आज ਦੀ ਵੀਡੀਓ ਮੈਂ ਲੈ ਕੇ ਆਈ ਹਾਂ ਤੁਹਾਡੇ ਵਾਸਤੇ PT+B ਟਾਈਪਿੰਗ ਟੈਸਟ ਦੇ ਬਾਰੇ। ਵੈਸੇ ਤਾਂ ਸਾਡੇ ਚੈਨਲ ਦੇ ਵਿੱਚ PT+B ਟਾਈਪਿੰਗ ਟੈਸਟ ਤੋਂ ਰਿਗਾਰਡਿੰਗ ਕਾਫੀ ਸਾਰੀ ਵੀਡੀਓਜ਼ ਅਪਲੋਡ ਨੇ, ਬਟ ਅੱਜ ਦੀ ਵੀਡੀਓ ਜਿਹੜੀ ਹੈ ਉਹ ਛੋਟੀ ਜੀ ਵੀਡੀਓ ਹੈ ਜਿਹਦੇ ਵਿੱਚ ਕਿ ਤੁਸੀਂ ਹਾਊ ਟੂ ਕੈਲਕੂਲੇਟ PT+B ਟਾਈਪਿੰਗ ਟੈਸਟ ਜਾਣ ਸਕਦੇ ਹੋ ਵਿਦਿਨ 2 ਮਿੰਟਸ ਦੇ ਵਿੱਚ। ਤਾਂ ਦੇਖੋ ਜਿਹੜਾ PT+B ਟਾਈਪਿੰਗ ਟੈਸਟ ਹੁੰਦਾ ਹੈ ਉਹ ਹੁੰਦਾ ਹੈ ਤੁਹਾਡਾ ਚੰਕਸ ਦੇ ਵਿੱਚ। ਤੇ ਚੰਕ ਕੀ ਹੁੰਦੇ ਨੇ? ਚੰਕ ਹੁੰਦਾ ਇੱਕ ਛੋਟਾ ਜਿਹਾ ਪੈਰਾਗ੍ਰਾਫ ਜਿਹਦੇ ਵਿੱਚ ਕਿ 2.5 ਜਾਂ 3 ਲਾਈਨ ਹੁੰਦੀਆਂ ਨੇ। ਤਾਂ ਇਦਾਂ ਹੀ ਤੁਹਾਡੇ ਕੋਲ ਆਣਗੇ ਉੱਥੇ 10 ਚੰਕ, ਔਰ ਤੁਹਾਡਾ ਜਿਹੜਾ ਐਗਜ਼ਾਮ ਹੋਏਗਾ ਆਨਲਾਈਨ ਹੋਏਗਾ, ਆਫਲਾਈਨ ਨਹੀਂ ਹੁੰਦਾ, ਸੌਫਟਵੇਅਰ ਦੇ ਵਿੱਚ ਹੁੰਦਾ, ਆਨਲਾਈਨ ਸਕਰੀਨ ਦੇ ਵਿੱਚ ਹੁੰਦਾ, ਕੰਪਿਊਟਰ ਦੇ ਵਿੱਚ ਹੁੰਦਾ, ਉਹਦੇ ਵਿੱਚ ਦੇਖ ਕੇ ਉੱਥੇ ਹੀ ਤੁਸੀਂ ਟਾਈਪਿੰਗ ਕਰਨਾ ਹੈਗਾ। ਤੇ ਲੈਂਗੁਏਜ ਤੁਹਾਡੀ ਜਿਹੜੀ ਲੈਂਗੁਏजेस ਤੇ ਹੈ ਇੰਗਲਿਸ਼ ਐਂਡ ਪੰਜਾਬੀ, ਬੋਥ ਦੋਨੋਂ ਲੈਂਗੁਏजेस ਦਾ ਟੈਸਟ ਹੋਣਾ ਹੈ। ਕਲੀਅਰ? ਜਿਹੜਾ ਤੁਹਾਡਾ ਟਾਈਪਿੰਗ ਟੈਸਟ ਹੋਏਗਾ ਦੋਨੋਂ ਲੈਂਗੁਏजेस ਦਾ ਹੋਏਗਾ, ਚੰਕ ਦੇ ਵਿੱਚ ਹੋਣਾ ਹੈ, ਆਨਲਾਈਨ ਹੋਣਾ ਹੈ। 10 ਚੰਕ ਹੋਣਗੇ, 10 ਮਿੰਟ ਦੇ ਵਿੱਚ 10 ਚੰਕ ਕਰਨੇ ਹੋਣਗੇ। ਤੇ ਜਿਹੜਾ ਟਾਈਮ ਤੁਹਾਨੂੰ ਦਿੱਤਾ ਜਾਂਦਾ ਹੈ ਟਾਈਪਿੰਗ ਵਾਸਤੇ 10 ਮਿੰਟ ਇੰਗਲਿਸ਼ ਨੂੰ, 10 ਮਿੰਟ ਤੁਹਾਨੂੰ ਪੰਜਾਬੀ ਵਾਸਤੇ ਦਿੱਤਾ ਜਾਂਦਾ ਹੈਗਾ। ਤੇ ਜਿਹੜੇ ਤੁਹਾਡੇ ਉੱਥੇ ਵਰਡ ਹੁੰਦੇ ਨੇ, ਯਾਨੀ ਕਿ ਤੁਹਾਨੂੰ ਉੱਥੇ 30 ਵਰਡ ਕੰਪਲੀਟ ਕਰਨੇ ਇੰਗਲਿਸ਼ ਦੇ ਵਿੱਚ ਵੀ ਤੇ ਪੰਜਾਬੀ ਦੇ ਵਿੱਚ ਵੀ। ਹੁਣ ਤੁਹਾਡਾ ਇਹ ਵਰਡ ਬੇਸਡ ਨਹੀਂ ਹੁੰਦਾ, ਤੁਹਾਡਾ ਹੁੰਦਾ ਹੈ ਕੈਰੈਕਟਰ ਬੇਸਡ ਟਾਈਪਿੰਗ ਟੈਸਟ। ਕਨਫਿਊਜ਼ਨ ਕੀ ਹੈ? ਦੇਖੋ ਤੁਹਾਨੂੰ ਕਨਫਿਊਜ਼ਨ ਕਿੱਥੇ ਹੁੰਦੀ ਹੈ ਵਰਡ ਔਰ ਕੈਰੈਕਟਰ ਦੇ, ਤੁਸੀਂ ਥੋੜਾ ਕਨਫਿਊਜ਼ ਰਹਿੰਦੇ ਹੋ। ਜਿਹੜੇ ਕੈਰੈਕਟਰ ਹੈ ਹਰ ਹਾਲ ਦੇ ਵਿੱਚ ਤੁਹਾਨੂੰ 1500 ਕੈਰੈਕਟਰ ਕੰਪਲੀਟ ਕਰਨੇ, ਚਾਹੇ ਉਹ ਇੰਗਲਿਸ਼ ਹੈ ਚਾਹੇ ਪੰਜਾਬੀ ਹੈ। ਪੰਜਾਬੀ ਦੇ ਵਿੱਚ ਵੀ ਤੁਹਾਨੂੰ 1500 ਕੈਰੈਕਟਰ ਕੰਪਲੀਟ ਕਰਨੇ ਨੇ, ਐਦਾਂ ਹੀ ਇੰਗਲਿਸ਼ ਦੇ ਵਿੱਚ ਵੀ 1500 ਕੈਰੈਕਟਰ ਕਰਨੇ ਨੇ। ਹੁਣ ਇਹ ਕੈਰੈਕਟਰ ਕੀ ਹੁੰਦੇ ਨੇ? ਦੇਖੋ ਇੱਥੇ ਮੈਂ ਤੁਹਾਨੂੰ ਇੱਕ ਸੈਂਟੈਂਸ ਟਾਈਪ ਕਰਕੇ ਬਤਾਉਂਦੀ ਹਾਂ। ਅਮਨਦੀਪ ਇਜ਼ ਅ ਬॉय। ਹੁਣ ਇੱਥੇ ਅਮਨਦੀਪ ਇਹਦੇ ਵਿੱਚ ਕਿੰਨੇ ਕੈਰੈਕਟਰ ਹਨ? ਦੇਖੋ 1 2 3 4 5 6 7 8 ਤੇ ਅਮਨਦੀਪ ਦੇ ਵਿੱਚ 8 ਕੈਰੈਕਟਰ ਨੇ। ਤੇ ਜਦੋਂ ਆਪਾਂ ਕੈਰੈਕਟਰ ਦੀ ਗੱਲ ਕੀਤੀ ਜਾਂਦੀ ਹੈ ਤਾਂ 1 2 3 4 5 ਕੈਰੈਕਟਰ ਦਾ ਆਪਣਾ ਇੱਕ ਵਰਡ ਮੰਨਿਆ ਜਾਂਦਾ ਹੈ। ਤਾਂ ਅਗਰ ਤੁਸੀਂ 30 ਨੂੰ ਮਲਟੀਪਲਾਈ ਕਰੋਗੇ 5 ਦੇ ਨਾਲ, 30 ਨੂੰ ਮਲਟੀਪਲਾਈ ਕਰਾਂਗੇ ਆਪਾਂ 5 ਦੇ ਨਾਲ, ਤਾਂ ਤੁਹਾਡੇ 1500 ਕੈਰੈਕਟਰ ਨਿਕਲ ਕੇ ਆਉਣਗੇ। ਤਾਂ ਇਟ ਮੀਨਸ ਜਿਹੜੇ ਵਰਡ ਹੋਣਗੇ ਉਹ ਕਿੰਨੇ 30 ਵਰਡ ਚਾਹੀਦੇ ਆਪਾਂ ਨੂੰ, ਔਰ ਕੈਰੈਕਟਰ ਕਿਤਨੇ 100 ਹੋਣੇ ਚਾਹੀਦੇ ਨੇ। ਤਾਂ ਤੁਸੀਂ ਮੇਨ ਫੋਕਸ ਜਿਹੜਾ ਤੁਹਾਡਾ ਹੈਗਾ ਤੁਹਾਡਾ ਕੈਰੈਕਟਰ ਬੇਸਡ ਹੈ। ਤੁਸੀਂ ਭੁੱਲ ਜਾਓ ਵਰਡ ਵਗੈਰਾ, ਤੁਸੀਂ 1500 ਕੈਰੈਕਟਰ ਕੰਪਲੀਟ ਕਰਨੇ ਹੀ ਹੈ। ਪਰ ਤੁਸੀਂ 10 ਮਿੰਟ ਦੇ ਵਿੱਚ 1500 ਕੈਰੈਕਟਰ ਕੰਪਲੀਟ ਕਰਨੇ ਹੀ ਕਰਨੇ ਨੇ। ਤਾਂ ਐਦਾਂ ਹੀ ਇਹਦੇ ਵਿੱਚ ਤੁਹਾਡੀ ਸਪੇਸ ਵੀ ਕਾਊਂਟ ਹੁੰਦੀ ਹੈ। ਹੁਣ ਜਿੱਥੇ ਇੱਥੇ ਤੱਕ 5 ਕੈਰੈਕਟਰ ਦਾ ਇੱਕ ਵਰਡ ਹੋਇਆ, ਫਿਰ 1 2 3 4 ਤੁਹਾਡੀ ਸਪੇਸ ਵੀ ਕਾਊਂਟ ਹੁੰਦੀ, ਫਿਰ 5, ਤਾਂ ਇੱਥੇ ਤੱਕ ਫਿਰ ਆਪਣੇ 2 ਵਰਡ ਹੋ ਗਏ। ਤਾਂ ਸਿਰਫ ਤੁਸੀਂ ਦੇਖੋਗੇ ਅਮਨਦੀਪ ਆਈ ਆਪਾਂ ਸਿਲੈਕਟ ਕਰ ਰਹੇ ਹਾਂ ਇੱਥੇ ਤੱਕ, ਤਾਂ ਸਿਰਫ ਕੀ ਹੋ ਰਿਹਾ 2 ਵਰਡ ਤੁਹਾਡੇ ਕਾਊਂਟ ਹੋ ਰਹੇ ਨੇ। ਕਲੀਅਰ ਹੈ ਤੁਹਾਨੂੰ? ਇੰਨੀ ਤੁਸੀਂ ਸਿਰਫ ਕੈਰੈਕਟਰ ਤੇ ਫੋਕਸ ਕਰੋ ਕਿ ਕੈਰੈਕਟਰ ਹੀ ਤੁਸੀਂ ਧਿਆਨ ਦੇਣਾ ਹੈ, ਕੈਰੈਕਟਰ ਨੂੰ ਹੀ ਫੋਲੋ ਕਰਨਾ ਹੈਗਾ। ਤੇ ਦੂਜੀ ਗੱਲ ਸਟੂਡੈਂਟ ਕਹਿੰਦੇ ਨੇ ਕਿ 10 ਤੇ 10 ਚੰਕ ਕੰਪਲੀਟ ਕਰਨੇ ਕੀ ਜ਼ਰੂਰੀ ਹੁੰਦੇ ਕਿ ਜਦੋਂ 10 ਮਿੰਟ ਦਾ ਟਾਈਮ ਹੈ ਤਾਂ 10 ਮਿੰਟ ਦੇ ਵਿੱਚ ਕੀ 10 ਚੰਕ ਕੰਪਲੀਟ ਹੋਣਗੇ ਤਾਂ ਹੀ ਤੁਹਾਡਾ ਟੈਸਟ ਪਾਸ ਮੰਨਿਆ ਜਾਊਗਾ? ਬਿਲਕੁਲ ਨਹੀਂ, ਐਦਾਂ ਨਹੀਂ ਹੁੰਦਾ ਹੈਗਾ। ਹੁਣ ਇਹ ਡਿਪੈਂਡ ਕਰਦਾ ਹੈ ਕਿ ਤੁਹਾਡੇ 1500 ਕੈਰੈਕਟਰ, ਕਈ ਵਾਰੀ ਤਾਂ ਦੇਖੋ ਤੁਸੀਂ ਜਦੋਂ 9th ਚੰਕ ਨੂੰ ਟਾਈਪ ਕਰਦੇ ਹੋ, 9th ਚੰਕ ਦੇ ਪੂਰੇ ਹੁੰਦੇ ਹੀ ਤੁਹਾਡੇ 1500 ਕੈਰੈਕਟਰ ਪੂਰੇ ਹੋ ਜਾਂਦੇ ਨੇ। ਕਈ ਵਾਰੀ ਤੁਹਾਡਾ 10ਵਾਂ ਚੰਕ ਜਦੋਂ ਤੁਸੀਂ ਟਾਈਪ ਕਰਦੇ ਹੋ, 10ਵੇਂ ਚੰਕ ਕੰਪਲੀਟ ਕਰਕੇ ਜਾਂ 10ਵੇਂ ਚੰਕ ਦੀ ਇੱਕ ਲਾਈਨ ਟਾਈਪ ਕਰਕੇ ਤੁਹਾਡੇ 1500 ਕੈਰੈਕਟਰ ਬਣਦੇ ਨੇ। ਤਾਂ ਇਹ ਡਿਪੈਂਡ ਕਰਦਾ ਹੈ ਤੁਹਾਡੇ ਕੋਲ ਜਿਹੜਾ ਚੰਕ ਤੁਹਾਨੂੰ ਮੈਟਰ ਪ੍ਰੋਵਾਈਡ ਕਰਾਇਆ ਗਿਆ ਹੈ ਕਿ ਉਹਦੇ ਵਿੱਚ ਕਿਸ ਤਰ੍ਹਾਂ ਦਾ ਮੈਟਰ ਹੈ, ਲੈਂਥੀ ਹੈ, ਸਮਾਲ ਕੈਰੈਕਟਰਸ ਹੈ, ਵਰਡਸ ਕਿਸ ਤਰ੍ਹਾਂ ਜਾ ਰਹੇ ਨੇ। ਤਾਂ ਕਈ ਵਾਰੀ ਤਾਂ 9th ਦੇ ਵਿੱਚ ਪੂਰਾ ਹੋ ਜਾਊਗਾ, ਕਈ ਵਾਰੀ ਉਹ 10ਵੇਂ ਚੰਕ ਕੰਪਲੀਟ ਕਰਨ ਤੋਂ ਬਾਅਦ ਹੀ ਜਾ ਕੇ ਹੋਏਗਾ। ਕਲੀਅਰ? ਤਾਂ ਤੁਸੀਂ ਸਿਰਫ ਫੋਕਸ ਓਨਲੀ 1500 ਕੈਰੈਕਟਰ ਵਿਦਿਨ 10 ਮਿੰਟਸ। ਤਾਂ ਇਹ ਵੀ ਸਟੂਡੈਂਟ ਨੂੰ ਡਾਊਟ ਹੁੰਦਾ ਹੈ ਕਿ ਐਗਜ਼ਾਮ ਪਾਸ ਹੋਣ ਤੋਂ ਬਾਅਦ ਜਦੋਂ ਤੁਹਾਡਾ ਟਾਈਪਿੰਗ ਟੈਸਟ ਪਾਸ ਹੁੰਦਾ ਹੈ, ਕਿਆ ਇਸ ਤੇ ਬੇਸ ਤੇ ਜੋ ਤੁਹਾਡੀ ਮੈਰਿਟ ਬਣਦੀ ਹੈ ਇਸ ਦੇ ਬੇਸ ਤੇ ਬਣਦੀ ਹੈ? ਨਹੀਂ, ਇਹ ਤੁਹਾਡਾ ਸਿਰਫ ਕੁਆਲੀਫਾਈਂਗ ਨੇਚਰ ਟਾਈਪਿੰਗ ਟੈਸਟ ਹੈ। ਤੇ ਟਾਈਪਿੰਗ ਟੈਸਟ ਕੀ ਕੁਆਲੀਫਾਈਂਗ ਨੇਚਰ ਹੈ, ਸਿਰਫ ਇਹਨੂੰ ਤੁਸੀਂ ਕੁਆਲੀਫਾਈ ਕਰਨਾ ਹੈ, ਪਾਸ ਕਰਨਾ ਹੈ। ਜੋ ਵੀ ਤੁਹਾਡੀ ਮੈਰਿਟ ਬਣੇਗੀ ਉਹ ਤੁਹਾਡੇ ਰਿਟਨ ਐਗਜ਼ਾਮ ਤੇ ਬੇਸ ਤੇ ਬਣੂਗੀ। ਤਾਂ ਇੱਕ ਵਾਰੀ ਮੈਂ ਤੁਹਾਨੂੰ ਦੁਬਾਰਾ ਕਲੀਅਰ ਕਰਦਾ, PT+B ਟਾਈਪਿੰਗ ਟੈਸਟ 10 ਮਿੰਟ ਇੰਗਲਿਸ਼ ਵਾਸਤੇ, 10 ਮਿੰਟ ਪੰਜਾਬੀ, ਦੋਨੋਂ ਦੇ ਵਿੱਚ ਪਾਸ ਹੋਣਾ ਜ਼ਰੂਰੀ ਹੈ। ਇਹ ਨਹੀਂ ਕਿ ਇੱਕ ਪਾਸ ਹੋ ਗਿਆ ਇੱਕ ਰਹਿ ਗਿਆ, ਐਦਾਂ ਨਹੀਂ ਹੋਏਗਾ, ਦੋਨੋਂ ਹੀ ਕਲੀਅਰ ਕਰਨੇ ਜ਼ਰੂਰੀ ਨੇ। 10 ਚੰਕ ਹੋਣਗੇ ਜਿਹਦੇ ਵਿੱਚ ਕਿ ਤੁਹਾਨੂੰ 1500 ਕੈਰੈਕਟਰ ਕੰਪਲੀਟ ਕਰਨੇ ਨੇ, ਭਾਵੇਂ ਤੁਹਾਡੇ 9th ਚੰਕ ਦੇ ਵਿੱਚ ਹੋਣ ਚਾਹੇ ਉਹ ਤੁਹਾਡੇ 10ਵੇਂ ਚੰਕ ਦੇ ਵਿੱਚ ਹੋਣ। ਤਾਂ ਓਨਲੀ ਔਨ ਫੋਕਸ
1500 ਕੈਰੈਕਟਰ ਵਿਦ 92% ਐਕੂਰੇਸੀ। ਤਾਂ ਪਾਸ ਹੋਣ ਵਾਸਤੇ 92% ਐਕੂਰੇਸੀ ਚਾਹੀਦੀ ਆਪਾਂ ਨੂੰ। ਤੇ ਉੱਥੇ ਤੁਸੀਂ ਜਿਨ੍ਹਾਂ ਸਟੂਡੈਂਟ ਦੀ ਸਪੀਡ ਬਹੁਤ ਵਧੀਆ ਹੈ, ਜਿਹੜੇ ਕਿ 10 ਚੰਕ 10 ਮਿੰਟ ਤੋਂ ਪਹਿਲਾਂ ਕੰਪਲੀਟ ਕਰ ਲੈਂਦੇ, ਤੇ ਤੁਸੀਂ ਉੱਥੇ ਆਪਣੇ ਟੈਸਟ ਨੂੰ ਸਬਮਿਟ ਨਹੀਂ ਕਰ ਸਕਦੇ, ਕਿਉਂਕਿ ਉੱਥੇ ਤੁਹਾਨੂੰ ਪੂਰਾ ਟਾਈਮ ਦਿੱਤਾ ਜਾਂਦਾ ਹੈ। ਤੁਹਾਨੂੰ 10 ਮਿੰਟ ਪੂਰੇ ਮਿਲਣਗੇ ਇੰਗਲਿਸ਼ ਵਾਸਤੇ, 10 ਮਿੰਟ ਤੁਹਾਨੂੰ ਪੰਜਾਬੀ ਵਾਸਤੇ ਮਿਲਦੇ ਨੇ। ਭਾਵੇਂ ਤੁਸੀਂ ਉਸ ਨੂੰ 7 ਮਿੰਟ ਦੇ ਵਿੱਚ ਕਰ ਦਿਓ, ਚਾਹੇ 8 ਮਿੰਟ ਦੇ ਵਿੱਚ 10 ਚੰਕ ਕੰਪਲੀਟ ਕਰ ਲਓਗੇ, ਤਾਂ ਤੁਹਾਨੂੰ ਵੇਟ ਕਰਨੀ ਪੈਣੀ ਹੈ, ਤੁਸੀਂ ਸਬਮਿਟ ਨਹੀਂ ਕਰ ਸਕਦੇ। ਤਾਂ ਬੈਟਰ ਹੈ ਕਿ ਆਪਾਂ ਸਟਾਰਟਿੰਗ ਤੋਂ ਹੀ ਧਿਆਨ ਨਾਲ ਪੜ੍ਹ ਕੇ ਕਰੀਏ, ਜਿਹਦੇ ਵਿੱਚ ਕਿ ਆਪਣੇ ਕੋਈ ਐਰਰ ਨਾ ਰਹੇ। ਬਾਈ ਚਾਂਸ ਕਈ ਵਾਰੀ ਆਪਾਂ ਜਲਦੀ ਟਾਈਪਿੰਗ ਕਰ ਲੈਂਦੇ ਹਾਂ, ਤੇ ਜਿਹੜੀ ਮਿਸਟੇਕ ਹੋ ਵੀ ਗਈਆਂ, ਤੁਹਾਨੂੰ ਮਿਸਟੇਕ ਲੱਭਣੀ ਨਹੀਂ। ਇਸ ਕਰਕੇ ਸਟਾਰਟਿੰਗ ਤੋਂ ਹੀ ਫੋਕਸ ਕਰੋ, ਟਾਈਪ ਕਰਦੇ ਹੋ ਜਦੋਂ ਐਕੂਰੇਸੀ ਦੇ ਨਾਲ ਟਾਈਪ ਕਰੋ, ਤਾਂ ਕਿ ਜਿਹੜੀ ਐਕੂਰੇਸੀ 92 ਤੋਂ ਨੀਚੇ ਬਿਲਕੁਲ ਵੀ ਨਾ ਆਏ। ਕਿਉਂਕਿ ਅਗਰ ਕਈ ਵਾਰੀ ਸਟੂਡੈਂਟ ਦੀ 32 34 ਸਪੀਡ ਆ ਵੀ ਜਾਂਦੀ ਹੈ, ਬਟ ਉਹਦੀ ਜੇ ਇੱਥੇ ਐਕੂਰੇਸੀ 92 ਤੋਂ ਘੱਟ ਜਾਂਦੀ ਤਾਂ ਟੈਸਟ ਤੁਹਾਡਾ ਡਿਸਕੁਆਲੀਫਾਈ ਮੰਨਣਾ ਚਾਹੀਦਾ। ਆਈ ਹੋਪ PEAT+B ਟਾਈਪਿੰਗ ਟੈਸਟ ਤੋਂ ਰਿਗਾਰਡਿੰਗ ਜੋ ਤੁਹਾਡੇ ਡਾਊਟ ਸੀਗੇ ਉਹ ਮੈਂ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਾਲੇ ਵੀ ਜੇ ਤੁਹਾਨੂੰ ਕਿਤੇ ਕੋਈ ਕਨਫਿਊਜ਼ਨ ਹੈਗੀ ਹੈ, ਤੁਸੀਂ ਕਮੈਂਟ ਕਰਕੇ ਦੱਸੋ, ਤੇ ਉਸਦਾ ਅਸੀਂ ਰਿਪਲਾਈ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਥੈਂਕ ਯੂ ਸੋ ਮਚ। ਕੀਪ ਪ੍ਰੈਕਟਿਸਿੰਗ, ਕੀਪ ਲਰਨਿੰਗ ਐਂਡ ਆਲ ਦੀ ਬੈਸਟ।